ਮੇਰਾ ਨਾਮ ਮੁਹੰਮਦ ਹਬੀਬ ਹੈ। ਵੀਰਮ ਚੱਕ ਨੰਬਰ 4 ਦੇ ਅਸੀਂ ਰਿਹਾਇਸ਼ੀ ਹਾਂ। ਅਸੀਂ ਗੋਭੀ ਲਾਈ ਤਾਰਾ ਸੀਡ ਦੀ ਸਮਰ ਸਨੋ ਅਤੇ ਇਹ ਵੇਖੋ ਮਾਸ਼ਾਅੱਲਾ ਨਾ ਬਹੁਤ ਅੱਛੀ ਵੈਰਾਈਟੀ ਹੈ ਅਤੇ ਬਹੁਤ ਸਾਨੂੰ ਇਹ ਫਾਇਦਾ ਦੇ ਰਹੀ ਹੈ ਅਤੇ ਬਹੁਤ ਟਾਈਮ 'ਤੇ ਆਉਂਦੀ ਅਤੇ ਗਰਮੀ ਵੀ ਬਰਦਾਸ਼ਤ ਕਰਦੀ ਅਤੇ ਸਰਦੀ ਵੀ ਕਰਦੀ ਅਤੇ ਅਸੀਂ ਲੈ ਕੇ ਜਾਂਦੇ ਹਾਂ ਮੰਡੀ ਰੋਜ਼ ਅਤੇ ਮਾਸ਼ਾਅੱਲਾ ਨਾ ਸਾਨੂੰ ਰੇਟ ਤਾਂ ਅੱਲਾ ਦੇ ਵਾਸਤੇ ਹੁੰਦਾ, ਬਾਕੀ ਫਸਲ ਸਾਡੀ ਬਹੁਤ ਅੱਛੀ ਹੋਈ ਹੈ। ਇਹ ਗਰਮੀ ਬਰਦਾਸ਼ਤ ਕਰ ਜਾਂਦੀ ਹੈ ਕਿਉਂਕਿ ਇਹਦਾ ਪੱਤਾ ਜਿਹੜਾ ਨਾ ਇਹਦੇ ਉੱਤੇ ਰਹਿੰਦਾ, ਫੁੱਲ ਦੇ ਉੱਤੇ, ਅਤੇ ਅਗਰ ਜਿਹੜੀ ਇੰਝ ਹੋ ਜਾਂਦੀ ਉਹਨੂੰ ਪੀਲਾਪਨ ਆ ਜਾਂਦਾ, ਧੁੱਪ ਲੱਗਦੀ ਹੈ। ਇਹ ਜਿਹੜੀ ਨਾ ਅੱਗੇ ਗੋਭੀਆਂ ਲਾਉਣ ਨੇ ਸਾਈਡਾਂ ਤੋਂ ਫੋਟ ਬੜੀ ਨਿਕਲਦੀ ਸੀ, ਦੇਖੋ ਇਹਦੀ ਕੋਈ ਫੋੜ ਨਹੀਂ, ਸ਼ਾਖ ਨਹੀਂ ਹੈਗੀ, ਫੁੱਲ ਨੂੰ ਤੱਕ ਨਹੀਂ ਦਾ, ਬਿਲਕੁਲ ਮੱਖਣ ਦੇ ਪੇੜੇ ਰੰਗਾ ਫੁੱਲ ਹੈ। ਬਿਮਾਰੀ ਦੇ ਖਿਲਾਫ ਕੁਵਤ ਮੁਦਾਖਲਤ ਕਰ ਲੈਂਦੀ ਹੈ ਅਤੇ ਬਾਕੀ ਬਹੁਤ ਅੱਛਾ ਕੰਮ ਹੈ ਗੋਭੀ ਵਾਲਾ। ਅਤੇ ਇਹ ਜਿਹੜੀ ਸਮਰ ਸਨੋ ਦੀ ਹੈਗੀ ਨਾ, ਗੋਭੀ ਤਾਰਾ ਸੀਡ ਵਾਲਾ ਸਮਰ ਸਨੋ ਬਹੁਤ ਅੱਛੀ ਵੈਰਾਈਟੀ ਹੈ।